ਕੈਨੇਡਾ ਵਿੱਚ ਜਿੱਥੇ ਕਰੋਨਾ ਵਾਇਰਸ ਨੇ ਸਭ ਖੇਤਰ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ ਹੈ, ਉੱਥੇ ਜੇਕਰ ਓਨਟਾਰੀਓ ਦੀ ਗੱਲ ਕਰੀਏ ਤਾਂ ਓਨਟਾਰੀਓ ਦੇ ਵਿੱਚ ਸਭ ਤੋਂ ਜ਼ਿਆਦਾ ਬੁਰੀ ਤਰ੍ਹਾਂ ਨਾਲ ਪ੍ਰਭਾਵਿਤ ਲੌਂਗ ਟਰਮ ਕੇਅਰ ਦੇਖਣ ਨੂੰ ਮਿਲੇ, ਜਿੱਥੇ ਨਾ ਤਾਂ ਪ੍ਰੋਪਰ ਸਹੂਲਤਾਂ ਸੀ ਤੇ ਨਾ ਹੀ ਸਟਾਫ ਇੰਨਾ ਜ਼ਿਆਦਾ ਉਪਲਬਧ ਸੀ ਕਿ ਸੀਨੀਅਰਸ ਦੀ ਦੇਖਭਾਲ ਕੀਤੀ ਜਾ ਸਕੇ। ਸਹੂਲਤਾਂ ਦੀ ਅਣਦੇਖੀ ਦੇ ਚੱਲਦਿਆਂ ਓਨਟਾਰੀਓ ਦੇ ਵਿੱਚ ਲੌਂਗ ਟਰਮ ਕੇਅਰਸ ਦਾ ਮਾਮਲਾ ਕਾਫੀ ਜ਼ਿਆਦਾ ਸੁਰਖੀਆਂ ਵਿੱਚ ਛਾਇਆ ਰਿਹਾ, ਜਿਸ ਤੋਂ ਬਾਅਦ ਪ੍ਰੋਵਿੰਸ਼ੀਅਲ ਸਰਕਾਰ ਦੇ ਵੱਲੋਂ ਇਸ ਖੇਤਰ ਵਿੱਚ ਫੰਡਿੰਗ ਦਾ ਐਲਾਨ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਅੱਜ ਬ੍ਰੈਂਪਟਨ ਦੇ ਵਿੱਚ ਇਸੇ ਫੰਡਿੰਗ ਤਹਿਤ ਲੌਂਗ ਟਰਮ ਕੇਅਰ ਮੰਤਰੀ ਰੋਡ ਫਿਲਿਪਸ ਦੇ ਵੱਲੋਂ ਸ਼ਮੂਲੀਅਤ ਕੀਤੀ ਗਈ ਅਤੇ ਫੇਥ ਮੈਨਰ ਲੌਂਗ ਟਰਮ ਕੇਅਰ ਦੇ ਵਿੱਚ 160 ਨਵੇਂ ਬੈੱਡਾਂ ਦਾ ਉਦਘਾਟਨ ਕੀਤਾ ਗਿਆ। ਬ੍ਰੈਂਪਟਨ ਵਿੱਚ ਲੌਂਗ ਟਰਮ ਕੇਅਰ ਮੰਤਰੀ ਰੋਡ ਫਿਲਿਪਸ ਵੱਲੋਂ ਬ੍ਰੈਂਪਟਨ ਦੇ ਮੇਅਰ ਪੈਟ੍ਰਿਕ ਬਰਾਊਨ, ਐਮਪੀਪੀ ਅਮਰਜੋਤ ਸੰਧੂ ਅਤੇ ਖਜ਼ਾਨਾ ਬੋਰਡ ਦੇ ਪ੍ਰੈਜ਼ੀਡੈਂਟ ਤੇ ਐਮਪੀਪੀ ਪ੍ਰਭਮਿਤ ਸਰਕਾਰੀਆ ਦੀ ਹਾਜ਼ਰੀ ਵਿੱਚ ਫੇਥ ਮੈਨਰ ਵਿਖੇ ਲੌਂਗ ਟਰਮ ਕੇਅਰ ਵਿਖੇ 160 ਨਵੇਂ ਬੈੱਡਾਂ ਦਾ ਉਦਘਾਟਨ ਕੀਤਾ ਗਿਆ। ਦੱਸ ਦਈਏ ਕਿ ਪ੍ਰੋਵਿੰਸ ਵੱਲੋਂ ਅਗਲੇ 10 ਸਾਲਾਂ ਵਿੱਚ 30,000 ਨਵੇਂ ਬੈੱਡਾਂ ਦੀ ਸਮਰੱਥਾ ਵਧਾਉਣ ਤੇ ਬਿਲਡਿੰਗ ਦੇ ਨਿਰਮਾਣ ਲਈ $2.68 ਬਿਲੀਅਨ ਦੀ ਫੰਡਿੰਗ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਅਗਲੇ 4 ਸਾਲਾਂ ਵਿੱਚ 27,000 ਕਰਮਚਾਰੀਆਂ ਦੀ ਭਰਤੀ ਲਈ $4.9 ਬਿਲੀਅਨ ਦਾ ਨਿਵੇਸ਼ ਕੀਤਾ ਜਾ ਰਿਹਾ ਹੈ। ਇਸ ਵਿੱਚ ਰਜਿਸਟਰਡ ਨਰਸਾਂ, ਪਰਸਨਲ ਸਪੋਰਟ ਵਰਕਰਸ ਅਤੇ ਸਪੋਰਟ ਸਟਾਫ ਦੀ ਭਰਤੀ ਵੀ ਸ਼ਾਮਲ ਹੈ। Say a few words. So we're here, the opening here at Faith Manor. It's a great new expansion, 160 beds that are going to be and are now delivering care for our most vulnerable. We were getting a tour. Great to have Mayor Brown with us today, as well as MPP Sandhu and Minister Sarkaria. This is all part of the province's plan. We're building 30,000 new beds, 20,000 have been allocated. As some of you have heard me said before, between 2011 and 2018, there were only 611 net new beds built in the whole province of Ontario. Just here in Brampton, including this facility and the Guru Nanak facility, which we've announced, there are over 680 beds on tap just here in Brampton being built. So this is a huge priority of our government. So we're here with Amarjot Sandhu, local MPP, as well as Prabmeet Sarkaria and Mayor Brown at the Faith Manor, where 160 new beds are now taking care of our seniors locally. We were talking as well about the importance of the increase in staffing, over $4.9 billion that we're going to be providing to make sure that starting this January there are more PSWs and more nurses to support our long-term care residents. ਇਸ ਫੰਡਿੰਗ ਦੀ ਸ਼ੁਰੂਆਤ ਬ੍ਰੈਂਪਟਨ ਤੋਂ ਕਰਨ ਲਈ ਬ੍ਰੈਂਪਟਨ ਦੇ ਮੇਅਰ ਪੈਟ੍ਰਿਕ ਬਰਾਊਨ ਦੇ ਵੱਲੋਂ ਪ੍ਰੋਵਿੰਸ਼ੀਅਲ ਸਰਕਾਰ ਦੇ ਨਾਲ ਮੰਤਰੀ ਰੋਡ ਫਿਲਿਪਸ ਦਾ ਵੀ ਖਾਸ ਤੌਰ ਤੇ ਧੰਨਵਾਦ ਕੀਤਾ ਗਿਆ। I just want to thank Rod Phillips for coming here today. It's great to have a Minister of Long-Term Care who is on the ground, learning, listening, and finding out how the provincial government can be supportive. It's been a tough go for those in long-term care, and to hear the words about increased staffing and expanding the capacity of long-term care is music to my ears, and it's great to see this additional capacity here with the Holland Christian Homes. This is an institution of top-level care in our community. And just to say, some of the PSWs we met, they've been unsung pandemic heroes, and we have the greatest admiration for them, and it's just nice to be able to come and thank them, and to do so with the Minister of Long-Term Care and our local MPPs and Minister Sarkaria is a special day. ਇਸ ਉਦਘਾਟਨ ਸਮਾਰੋਹ ਦੇ ਵਿੱਚ ਖਜ਼ਾਨਾ ਬੋਰਡ ਦੇ ਪ੍ਰਧਾਨ ਅਤੇ ਐਮਪੀਪੀ ਪ੍ਰਭਮਿਤ ਸਰਕਾਰੀਆ ਤੇ ਐਮਪੀਪੀ ਅਮਰਜੋਤ ਸੰਧੂ ਨੇ ਹਮਦਰਦ ਟੀਵੀ ਨਾਲ ਗੱਲ ਕਰਦਿਆਂ ਦੱਸਿਆ ਕਿ ਕਰੋਨਾ ਵਾਇਰਸ ਦੌਰਾਨ ਲੌਂਗ ਟਰਮ ਕੇਅਰ ਦੇ ਖੇਤਰ ਵਿੱਚ ਜੋ ਕਮੀਆਂ ਦੇਖੀਆਂ ਗਈਆਂ ਨੇ, ਉਹਨਾਂ ਨੂੰ ਪੂਰਾ ਕਰਨ ਲਈ ਪ੍ਰੋਵਿੰਸ਼ੀਅਲ ਸਰਕਾਰ ਕਾਫੀ ਉਪਰਾਲੇ ਕਰ ਰਹੀ ਹੈ। ਹਾਂਜੀ, ਅਸੀਂ ਜਿੱਦਾਂ ਰੋਡ ਫਿਲਿਪਸ ਸਾਡੇ ਮਿਨਿਸਟਰ ਜੋ ਲੌਂਗ ਟਰਮ ਕੇਅਰ ਹੋਮ ਦੇ ਹੈਗੇ, ਇੱਥੇ ਅਸੀਂ ਪਹਿਲੇ ਸਾਲ ਦੇ ਵਿੱਚ ਅਨਾਊਂਸ ਕੀਤੇ ਸੀਗੇ ਨਵੇਂ ਬੈੱਡ ਜੋ ਕਿ ਬ੍ਰੈਂਪਟਨ ਨੂੰ ਮਿਲੇਗੇ। ਉਹਦੇ ਵਿੱਚ ਜਿਹੜੇ 45 ਕਮਰੇ ਸੀਗੇ ਉਹਨਾਂ ਦੀ ਰੈਨੋਵੇਸ਼ਨ ਜਿਹੜੀ ਹੈਗੀ ਫਿਨਿਸ਼ ਹੋਈ ਸੀ, ਅਸੀਂ ਉਹਨੂੰ ਓਪਨ ਕਰਨ ਆਏ ਸੀ, ਪਰ ਇੱਥੇ ਨਾਲ ਹੀ ਆਲਮੋਸਟ 160 ਪਲੱਸ ਨਵੇਂ ਬੈੱਡ ਜਿਹੜੇ ਹੈਗੇ ਆ ਉਹ ਵੀ ਨਾਲ ਹੀ ਬਣ ਰਹੇ ਆ। ਇਸ ਦੇ ਨਾਲ ਜੋ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਅਸੀਂ ਗੁਰੂ ਨਾਨਕ ਲੌਂਗ ਟਰਮ ਕੇਅਰ ਹੋਮ ਸੈਂਟਰ ਵੀ ਅਨਾਊਂਸ ਕੀਤਾ ਸੀਗਾ। ਸੋ ਸਾਰੇ ਪ੍ਰੋਜੈਕਟ ਜਿਹੜੇ ਸਾਡੇ 20,000 ਦੇ ਤਕਰੀਬਨ ਬੈੱਡ ਦੀ ਅਨਾਊਂਸਮੈਂਟ ਕੀਤੀ ਸੀ, ਉਹਨਾਂ ਦੀ ਅਸੀਂ ਜਾਣਕਾਰੀ ਫਿਰ ਪਬਲਿਕ ਨੂੰ ਦੇ ਰਹੇ ਹਾਂ ਵੀ ਅਸੀਂ ਕਿਵੇਂ ਲੌਂਗ ਟਰਮ ਕੇਅਰ ਸੈਂਟਰ ਦੇ ਵਿੱਚ ਪ੍ਰਮੋਟ ਕਰ ਸਕਦੇ ਹਾਂ। ਹਾਂਜੀ, ਇਸ ਦੇ ਵਿੱਚ ਜਿਹੜੇ ਬੂਸਟਰ ਸ਼ਾਟ ਆਲਰੇਡੀ ਇੱਥੇ ਆਪਣੇ ਰੈਜ਼ੀਡੈਂਟਸ ਨੂੰ ਸ਼ੁਰੂ ਹੋ ਗਏ ਲੱਗਣ ਦੇ। ਇੱਕ ਜਿਹੜੀ ਸਭ ਤੋਂ ਵੱਡੀ ਇੱਥੇ ਮੋਨੀਟਰ ਕਰਨ ਦੀ ਗੱਲ ਹੈਗੀ ਹੈ ਵੀ ਜਿਹੜੀ ਸਟਾਫਿੰਗ
ਦੀ ਸ਼ਾਰਟੇਜ ਨਹੀਂ ਹੋਣੀ ਚਾਹੀਦੀ। ਸੋ ਦੋਨੇ ਚੀਜ਼ਾਂ ਨੂੰ ਅਸੀਂ ਜਦੋਂ ਅਸੀਂ ਮੈਂਡੇਟਰੀ ਦੀ ਗੱਲ ਕਰਦੇ ਦੋਨੇ ਚੀਜ਼ਾਂ ਦੇ ਪੱਖ ਸਾਨੂੰ ਦੇਖਣੇ ਪੈਂਦੇ ਆ। ਸੋ ਹਰ ਇੱਕ ਹੋਮ ਦੇ ਵਿੱਚ ਅਸੀਂ ਵੇਖ ਰਹੇ ਹਾਂ, ਮੋਨੀਟਰ ਕਰ ਰਹੇ ਵੀ ਉਹਨਾਂ ਦੇ ਕਿੰਨੇ ਵੈਕਸੀਨੇਸ਼ਨ ਸਟੇਟਸ ਆ ਰਿਹਾ। ਪਰ ਜਿੱਥੇ ਨਾਲ ਅਸੀਂ ਰੈਜ਼ੀਡੈਂਟਸ ਦੀ ਐਜ਼ ਅ ਪ੍ਰੋਵਿੰਸ ontario ਨੇ ਸਭ ਤੋਂ ਪਹਿਲਾਂ ਪ੍ਰੋਵਿੰਸ ਸੀਗਾ ਜਿਨ੍ਹਾਂ ਨੇ ਬੂਸਟਰ ਸ਼ਾਟ ਐਲਾਨ ਕਰਦੇ ਸੀਗੇ। ਅਕਤੂਬਰ 8 ਤੋਂ 10 ਦੇ ਲਾਗੇ ਤੱਕ ਆਪਣੇ ਉਹ ਸਾਰੇ ਪੂਰੇ ਹੋ ਜਾਣਗੇ ਲੌਂਗ ਟਰਮ ਕੇਅਰ ਦੇ ਹੋਮ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ, ਅਮਰਜੋਤ ਸੰਧੂ, ਮੈਂਬਰ ਆਫ ਪ੍ਰੋਵਿੰਸ਼ੀਅਲ ਪਾਰਲੀਮੈਂਟ ਬ੍ਰੈਂਪਟਨ ਵੈਸਟ ਰਾਈਡਿੰਗ ਤੋਂ। ਅੱਜ ਸਾਡੇ ਨਾਲ ਇੱਥੇ ਸਾਡੇ ਜਿਹੜੇ ਮਿਨਿਸਟਰ ontario ਦੇ ਲੌਂਗ ਟਰਮ ਕੇਅਰ ਹੋਮ ਦੇ ਰੌਡ ਫਿਲਿਪਸ, ਮੇਅਰ ਜਿਹੜੇ ਆਪਣੇ ਲੋਕਲ ਪੈਟਰਿਕ ਬਰਾਊਨ, ਮਿਨਿਸਟਰ ਸਰਕਾਰੀ, ਉਹਨਾਂ ਦੇ ਨਾਲ ਅਸੀਂ ਟੂਰ ਕੀਤਾ ਜਿਹੜਾ ਫੇਥ ਮੈਨਰ ਲੌਂਗ ਟਰਮ ਕੇਅਰ ਸੈਂਟਰ ਹੈਗਾ ਵਾ ਹਾਲੈਂਡ ਕ੍ਰਿਸਚੀਅਨ ਜਿਹੜੇ ਹੋਮਸ ਆ ਉਹਨਾਂ ਦਾ ਸਾਡੀ ਗਵਰਨਮੈਂਟ ਵੱਲੋਂ ਅਨਾਊਂਸ ਕੀਤਾ ਗਿਆ ਸੀ ਪਿੱਛੇ ਲਾਸਟ ਈਅਰ, ਉਹ ਤੋਂ 1 ਸਾਲ ਪਹਿਲਾਂ 2019 ਦੇ ਵਿੱਚ ਕਿ ਅਸੀਂ ਜਿਹੜੇ ਇੱਥੇ 160 ਨਵੇਂ ਤੇ ਰੀਡਿਵੈਲਪ ਬੈਡਸ ਜਿਹੜੇ ਹੈਗੇ ਆ ਜੀ ਉਹ ਇੱਥੇ ਇੰਟਰੋਡਿਊਸ ਕਰਾਂਗੇ। ਉਹਦੇ ਨਾਲ ਦੀ ਨਾਲ 40 ਜਿਹੜੇ ਬੈਡਸ ਜਿਹੜੇ ਹੈਗੇ ਰੀਡਿਵੈਲਪਡ ਉਹ ਇੱਥੇ ਫੈਸਿਲਿਟੀ ਦੇ ਵਿੱਚ ਲਾਏ ਗਏ ਆ। ਉਹਦਾ ਟੂਰ ਕੀਤਾ। ਨਾਲ ਦੀ ਨਾਲ ਜਿਹੜੀਆਂ ਹੋਰ ਕਮੀਆਂ ਹੈਗੀਆਂ ਉਹਨਾਂ ਨੂੰ ਕਿੱਦਾਂ ਅਸੀਂ ਜਿਹੜਾ ਠੀਕ ਕਰ ਸਕਦੇ ਹਾਂ। 27,000 ਜਿਹੜੇ ਅਸੀਂ ਪਰਸਨਲ ਸਪੋਰਟ ਵਰਕਰਸ ਜਿਹੜੇ ਹੈਗੇ ਆ ਉਹ ਹਾਇਰ ਕਰ ਰਹੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ। ਬ੍ਰੈਂਪਟਨ ਦੀ ਮੈਂ ਸਪੈਸ਼ਲੀ ਗੱਲ ਕਰਾਂ, ਆਪਣੇ ਬ੍ਰੈਂਪਟਨ ਦੇ ਵਿੱਚ ਗੁਰੂ ਨਾਨਕ ਦੇਵ ਜੀ ਦੇ ਨਾਮ ਤੇ ਜਿਹੜਾ ਲੌਂਗ ਟਰਮ ਕੇਅਰ ਸੈਂਟਰ ਅਨਾਊਂਸ ਕੀਤਾ ਸੀ, ਜਿਹੜਾ ਨਾਲ ਇੰਡਸ ਕਮਿਊਨਿਟੀ ਲੌਂਗ ਟਰਮ ਕੇਅਰ ਸੈਂਟਰ ਆ ਉਹਦੇ ਵਿੱਚ ਆਲਮੋਸਟ 600 ਜਿਹੜੇ ਨਵੇਂ ਬੈਡਸ ਜਿਹੜੇ ਅਨਾਊਂਸ ਕੀਤੇ ਗਏ ਆ। ਵੇਤਨਮਿਸ ਕਮਿਊਨਿਟੀ ਦੇ ਨਾਮ ਤੇ ਜਿਹੜਾ ਸੈਂਟਰ ਅਨਾਊਂਸ ਕੀਤਾ ਗਿਆ ਵਾ। 30,000 ਬੈੱਡ ਜਿਹੜੇ ਅਸੀਂ 10 ਸਾਲ ਦੇ ਵਿੱਚ ਜਿਹੜੇ ਅਨਾਊਂਸ ਕੀਤੇ ਆ ਸਾਡੀ ਗਵਰਨਮੈਂਟ ਨੇ ਕਿ 10 ਸਾਲ ਦੇ ਵਿੱਚ ਅਸੀਂ ਫੁੱਲਫਿਲ ਕਰਾਂਗੇ। ਉਹਦੇ ਵਿੱਚੋਂ 20,000 ਜਿਹੜੇ ਆਲਰੇਡੀ ਜਿਹੜੀ ਅਨਾਊਂਸਮੈਂਟ ਹੋ ਚੁੱਕੀ ਆ। ਸੋ ਦੇਰ ਇਜ਼ ਲੋਟ ਮੋਰ ਟੂ ਡੂ। ਸਾਡੀ ਗਵਰਨਮੈਂਟ ਜਿਹੜੀ ਹੈਗੀ, ਸਾਡੇ ਮਿਨਿਸਟਰ ਜਿਹੜੇ ਹੈਗੇ, ਇਸੇ ਕਰਕੇ ਅਸੀਂ ਦੇਖ ਰਹੇ ਹਾਂ ਜਿਹੜੀ ਕਮੀਆਂ ਜਿਹੜੀਆਂ ਹੈਗੀਆਂ ਵਾ, ਕਿਉਂਕਿ ਲੌਂਗ ਟਰਮ ਕੇਅਰ ਜਿਹੜਾ ਪੈਂਡਮਿਕ ਦੇ ਵਿੱਚ ਆਪਾਂ ਜਾਣਦੇ ਕਿ ਸਭ ਤੋਂ ਵੱਧ ਜਿਹੜੇ ਆਊਟਬ੍ਰੇਕਸ ਹੋਏ ਆ। ਸੋ ਅਸੀਂ ਕਮਿਟਡ ਹੈਗੇ ਆ ਕਿ ਇਹਨਾਂ ਨੂੰ ਕਿੱਦਾਂ ਇੰਪਰੂਵ ਕੀਤਾ ਜਾਵੇ, ਇੱਕ ਵਧੀਆ ਫੈਸਿਲਿਟੀ ਬਣਾਈ ਜਾਵੇ ਜਿਹੜੀ ਸਾਡੀ ਸੀਨੀਅਰ ਕਮਿਊਨਿਟੀ ਹੈਗੀ ਆ। ਉੱਥੇ ਮੰਤਰੀ ਰੋਡ ਫਿਲਿਪਸ ਨੂੰ ਜਦੋਂ ਸਵਾਲ ਕੀਤਾ ਗਿਆ ਕਿ ਕੀ ਪ੍ਰੋਵਿੰਸ਼ੀਅਲ ਸਰਕਾਰ ਵੱਲੋਂ ਸਿਰਫ ਨਵੇਂ ਲੌਂਗ ਟਰਮ ਕੇਅਰਸ ਤੇ ਹੀ ਧਿਆਨ ਕੇਂਦਰਿਤ ਕੀਤਾ ਜਾ ਰਿਹਾ ਹੈ ਜਾਂ ਫਿਰ ਜਿਹੜੇ ਕਰੋਨਾ ਦੌਰਾਨ ਪ੍ਰਭਾਵਿਤ ਹੋਏ ਨੇ ਉਹਨਾਂ ਵੱਲ ਵੀ ਧਿਆਨ ਦਿੱਤਾ ਜਾ ਰਿਹਾ ਹੈ, ਤਾਂ ਉਹਨਾਂ ਨੇ ਕਿਹਾ ਕਿ ਸਰਕਾਰ ਇਸ ਵੱਲ ਪੂਰਾ ਧਿਆਨ ਦੇ ਰਹੀ ਹੈ ਅਤੇ ਨਵੇਂ ਸਟਾਫ ਦੇ ਨਾਲ ਨਵੀਆਂ ਸੁਵਿਧਾਵਾਂ ਦੇ ਲਈ ਵੀ ਸਰਕਾਰ ਪੂਰੀ ਤਰ੍ਹਾਂ ਫੰਡਿੰਗ ਕਰ ਰਹੀ ਹੈ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਕੀ ਇਹ ਸਾਰੀ ਫੰਡਿੰਗ ਸਿਰਫ ਪ੍ਰੋਵਿੰਸ਼ੀਅਲ ਸਰਕਾਰ ਹੀ ਕਰ ਰਹੀ ਹੈ ਜਾਂ ਫਿਰ ਕੇਂਦਰ ਸਰਕਾਰ ਦਾ ਵੀ ਇਸ ਵਿੱਚ ਕੋਈ ਸਹਿਯੋਗ ਹੈ, ਤਾਂ ਉਹਨਾਂ ਨੇ ਕਿਹਾ ਕਿ ਫਿਲਹਾਲ ਕੁਝ ਪ੍ਰਾਈਵੇਟ ਫੰਡਿੰਗ ਦੇ ਸਹਿਯੋਗ ਨਾਲ ਪ੍ਰੋਵਿੰਸ਼ੀਅਲ ਸਰਕਾਰ ਹੀ ਸਾਰੀ ਫੰਡਿੰਗ ਕਰ ਰਹੀ ਹੈ ਅਤੇ ਜੇਕਰ ਕੇਂਦਰ ਸਰਕਾਰ ਇਸ ਵਿੱਚ ਸਹਿਯੋਗ ਕਰਦੀ ਹੈ ਤਾਂ ਉਹ ਇਸ ਲਈ ਉਹਨਾਂ ਦਾ ਸਵਾਗਤ ਕਰਦੇ ਨੇ। Very good point. So we have 20,000 beds that we are building, new beds, less projects, but we also have another 10,000 are being redeveloped. So those are older facilities. This facility had been a long-standing existing facility. It has 160 beds now. 40 of those were added through the renovation. So we're doing both at the same time. And we committed to 30,000 net new beds. So as I said, in the 7 years before we were in government, there were only 611 net new beds. By 2028, we've committed to 30,000 net new beds. That also means keeping the existing beds, up to date and modern. We would love to see the federal government involved, and there was a lot of conversations during the federal election about how they might get involved. But currently, the federal government funds that. We have local municipalities that also operate homes; they fund that, and organizations like the one we were visiting today fund that. But the federal government doesn't have a role today, and we'd love them to have a role. Hey, thank you very much for showing up. ਬ੍ਰੈਂਪਟਨ ਤੋਂ ਮਨਦੀਪ ਪੁਨੀਆ ਨਾਲ ਤਰਨਜੀਤ ਕੌਰ ਘੁੰਮਣ ਦੀ ਰਿਪੋਰਟ, ਹਮਦਰਦ ਨਿਊਜ਼।